ਪੰਜਾਬ ਪੁਲਿਸ ਵੱਲੋਂ ਇਹ ਮਹੀਨਾ ਸੜਕ ਸੁਰੱਖਿਆ ਤੌਰ ਤੇ ਮਨਾਇਆ ਜਾ ਰਿਹਾ ਹੈ, ਜਿੱਥੇ ਟ੍ਰੈਫਿਕ ਪੁਲਿਸ ਵੱਲੋਂ ਵੱਖ ਵੱਖ ਸਕੂਲਾਂ ਸੜਕਾਂ ਉੱਪਰ ਜਾ ਕੇ ਬੱਚਿਆਂ ਅਤੇ ਲੋਕਾਂ ਨੂੰ ਟ੍ਰੈਫਿਕ ਦੇ ਨਿਯਮਾਂ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਜੋ ਹਾਦਸੇ ਤੋਂ ਬਚਾਇਆ ਜਾ ਸਕੇ। ਇਸੇ ਦੌਰਾਨ ਸਿਟੀ ਟ੍ਰੈਫਿਕ ਪੁਲਿਸ ਕੁਰਾਲੀ ਵੱਲੋਂ ਜਗਤ ਸਿੰਘ ਦੀ ਅਗਵਾਈ ਹੇਠ ਰਿਫਲੈਕਟਰ ਲਗਾਏ ਗਏ ਹਰੇਕ ਗੱਡੀ ਉੱਪਰ, ਟੈਂਪੂਆਂ ਉੱਪਰ ਤਾਂ ਜਾਣ ਗੱਡੀਆਂ ਰਿਫਲੈਕਟਰ ਲਾਏ ਗਏ ਤਾਂ ਜੋ ਧੁੰਦ ਜਾਂ ਹੋਰ ਕਿਸੇ ਕਾਰਨ ਕੋਈ ਹਾਦਸਾ ਨਾ ਹੋ ਸਕੇ। ਮੈਂ ਜਗਵੰਤ ਟੀਵੀ ਲਈ ਹਰੀਸ਼ ਬਠਲਾ ਕੁਰਾਲੀ।